अस्सलाम वालेकुम सोने वेखण वालियो, नाल नाल लैके तुहाडा अपना मज़हर बरलास हाजिर है। साडे अज दे प्रोग्राम दे प्रौणे ने डॉक्टर शेर अफगन, ते साडे प्रौणे नहीं बल्कि प्रौणे ने लक्स पर्पल दे, ते गलबात उहनां नाल होएगी उहनां दी ज़ाती जिंदगी ते, और मिठियां मिठियां गल्लां करांगे, तुसीं इंजॉय करोगे। डॉक्टर साहब, तुसीं अज प्रौणे हो लक्स पर्पल दे, ते गलबात असीं शुरू करने हैं। कित्थे तुसी पैदा होए ते किन्ने भैन भरा हो? बिस्मिल्लाह रहमान रहीम। मैं पैदाइश जी है वह दरिया खान जो मौजूदा हूँ जिला बखर है उसकी तहसील है। हूँ उस वक्त मियाँ वाली दो हिस्सा ही मेरे वाले साहब शुत्र सवार हैं। पुलिस एक महकमा होंगे है जिस उन्होंने उठ दिते वेंदे जिथे रेगिस्तानी इलाका हो तामीलों वास्ते लोगों पकड़न वास्ते सारा कुछ। तो दरिया खान मेरी पैदाइश है जी, और उस दे बाद मैं अपनी जी तालीम हासिल की वो मिडल स्कूल सिविल स्टेशन कॉलोनी मियाँ वाली उस जगह तू जेले मैं पंजवीं क्लास पास होया तो उस तो बाद मैं गवर्नमेंट हाई स्कूल मियाँ वाली दाखला ले, लेकिन अठवीं दे बाद मैं मेरे वाले साहब का तबादला दरिया खान तो बखर हो गए जरा मौजूदा हूँ जिले का हेडक्वार्टर है वो जगह ते चिमनी महल्ले एक हाई स्कूल है बहुत ज़बरदस्त गवर्नमेंट हाई स्कूल बखर में दो साल तालीम हासिल की। फिर मैट्रिक का जरा मैं वापस आ गया, वालिद मेरे ट्रांसफर हो गए, और मैं समझदा उस वक्त फिर मैं इम्तिहान जरा मैट्रिक का वो मैं गवर्नमेंट हाई स्कूल मियाँवाली चू दिता है, और जिले चू मेरी तीसरी पोजिशन आई। अच्छा, तीसरी पोजिशन आई सारे अल्लाह ताला ने ज़हनी ताकत में शुरू तो बड़ी अच्छी है। अच्छा, मैट्रिक तक ताड़ी तालीम बकर दरिया खान ते मियाँवाली। दरिया खान तो तालीम नहीं ना उत्थे पता जाए पता छोटा में। उस तो बाद जरी है फिर मैं एफ एस सी जरी है वो मैं डिग्री कॉलेज मियाँवाली शुरू की थी, और सारे पंजाब और बलोचिस्तान इंटरमीडिएट बोर्ड ऑफ इंटरमीडिएट जरा पंजाब और जरा लाहौर दाई उस बलोचिस्तान का सूबा भी शामिल है, और 36,000 स्टूडेंट जरे मेडिकल नॉन मेडिकल प्री मेडिकल जिस आते प्री इंजीनियरिंग आर्ट्स दे उस मेरी चौथी पोजीशन है मैं रोल ऑफ ऑनर मिला है। उस वजह तो मैं निश्चय उथे अपने लाहौर न्यू ये रहे किंग एडवर्ड मेडिकल कॉलेज में मेरिट से दाखिल हुआ, लेकिन मैं उतू ट्रांसफर करा के रिश्ता आ गया क्योंकि ये देहाती कॉलेज आई और शहरी कॉलेज आई। रजिस्टर मेडिकल कॉलेज मुल्तान पसंद किया मैं, और वो चूंकि सारे बहुल लाल मजाज डाल रलदा मिलता है सराय की बेल्ट्री चे, इस वजह तू मैं ऑनर्स डाल एमबीबीएस किया। फिर उसके बाद मैं दो साल हड्डी व जोड़ आर्थोपीडिक सर्जरी जिस शुरुआत दिन वो भी मैं ट्रेनिंग भी की और मैं एनेटमी दे विच डेमोंस्ट्रेटर भी रहा जी। उस तो बाद मैं अपनी मुलाजमत जरी है मैं ट्रांसफर हो गया मियाँ वाली, मैं मुलाजमत छोड़ के अपनी प्रैक्टिस शुरू की थी, और 40 साल प्रैक्टिस की थी ये सर्जरी दी। अच्छा जी, लो जी तुसी ते बड़ी छेती सफर जेड़ा दस दिता जिंदगी दा, कित्थे कित्थे तुसी पढ़े, ये तालीम दे दौरान तुसी खेड़ दे भी रहे हो कोई खेड? हाँ, खेड़ को तकरीरां करदे रहे हो? मैं तकरीरां भी करदा रहा हमेशा फर्स्ट सेकंड, और उदे बाद मेनू कमांड आई तकरीर ते शुरू तो जी। दूसरा खेड़ां जी मैं हिस्सा ले जैवलिन थ्रो हो गया फुटबॉल हो गई, लेकिन मैं आला खिलाड़ी ना ठीक है इन्हें दरमियाने किस्म का भाई अपनी फिजिकल पावर से मैं खेलता रहा जैवलिन थ्रो हो गया डिस्कस थ्रो हो गई और आइटम दी, लेकिन पढ़ाई च मैं बहुत आलम कॉलेज जरा कंपटीशन होया अच्छे स्टूडेंट्स वास्ते मैं 11 मजमून चू फास्ट 21 चू सेकंड आया जी, और अवार्ड मैनू किताबों की सूरत हाल ही मेरे घर किताब आन गया, और इस वजह से मैनू तालीम नाल ज्यादा शौक आई चूंकि मेरा वाले साहब अन सिपाही जी तुम पता है भाई उसे असा 6 भाई असे एक साड़ी हमशीर आई और एक वालदा हो गई यानी 6, 7, 8 और 9 का कुब आई। तुम पता है भाई एक कांस्टेबल पूरी तरह पुला नहीं कर सकता,
ਅਸਾਨੂੰ ਇਹ ਸ਼ੌਕ ਹੈ ਸਾਡੀ ਵਾਲਦਾ ਬਹੁਤ ਹੀ ਨੇਕ ਔਰ ਬਹੁਤ ਹੀ ਪਰਹੇਜ਼ਗਾਰ ਔਰਤ ਹੈ ਔਰ ਉਹਦੀ ਖਾਹਿਸ਼ ਹੈ ਵੀ ਅਸੀਂ ਪੜ੍ਹਦੇ ਰਹਾਂ ਔਰ ਪੜ੍ਹਾਈ ਨਾਲ ਇਸੇ ਵਜ੍ਹਾ ਤੋਂ ਮੈਂ ਡਾਕਟਰ ਹੋ ਗਿਆ ਮੇਰੇ ਤੋਂ ਜਿਹੜਾ ਵੱਡਾ ਭਾਈ ਹੈ ਉਹ ਸਬ ਇੰਸਪੈਕਟਰ ਜਿਹੜਾ ਹੈ ਉਹ ਰਿਟਾਇਰ ਹੋਇਆ ਉਸ ਤੋਂ ਵੱਡਾ ਜਿਹੜਾ ਆਈ ਉਹ ਇੱਥੇ ਐੱਫ ਆਈ ਏ ਐੱਚ ਆਈ ਅਸਿਸਟੈਂਟ ਡਾਇਰੈਕਟਰ ਰਿਟਾਇਰਡ ਹੋਇਆ ਮੇਰੇ ਤੋਂ ਛੋਟਾ ਜਿਹੜਾ ਆਈ ਉਹ ਐੱਸ ਪੀ ਰਿਟਾਇਰਡ ਹੋਇਆ ਔਰ ਉਸ ਤੋਂ ਬਾਅਦ ਆਖਰੀ ਜਿਹੜਾ ਭਾਈ ਹੈ ਸਾਡਾ ਉਸਨੇ ਕੋਈ ਆਰਮੀ 'ਚ ਉਸਨੇ ਜੈਨ ਕਰ ਗਿਆ ਔਰ 65 ਦੀ ਉਹਨੇ ਜੰਗ ਲੜੀ ਉਹਦੇ ਬਾਅਦ ਉਹ ਘਰ ਆਉਂਦਾ ਜੀ ਇਸ ਤਰੀਕੇ ਨਾਲ ਅੱਲਾ ਪਾਕ ਨੇ ਸਾਨੂੰ ਬੜਾ ਘਰ ਨੂੰ ਇੱਕ ਮਜ਼ਬੂਤ ਬਣਾਇਆ ਔਰ ਸਾਡੇ ਵਾਲਦ ਸਾਹਿਬ ਔਰ ਵਾਲਦਾ ਦੀ ਬਹੁਤ ਬੜੀ ਸ਼ਫਕਤ ਆਈ ਕਿ ਵਾਲਦ ਔਰ ਵਾਲਦਾ ਦੋਨੋਂ ਨੇ ਮਾਜ਼ੀ ਹਨ ਔਰ ਉਹਨਾਂ ਦੀ ਬਰਕਤ ਦੀ ਵਜ੍ਹਾ ਤੋਂ ਅੱਲਾ ਪਾਕ ਸਾਨੂੰ ਮੈਨੂੰ 3 ਦਫ਼ੇ ਵਜ਼ਾਰਤ ਮਿਲੀ ਹੈ ਔਰ ਮੈਂ 4 ਦਫ਼ੇ ਮੈਂਬਰ ਕੌਮੀ ਅਸੈਂਬਲੀ ਹੋਇਆ ਸੂਬਾਈ ਅਸੈਂਬਲੀ ਦਾ ਮੈਂ ਮੈਂਬਰ ਹੋਇਆ ਜ਼ਿਲ੍ਹਾ ਕੌਂਸਲ ਦਾ ਮੈਂ ਮੈਂਬਰ ਹੋਇਆ 4 ਦਫ਼ੇ ਜ਼ਿਲ੍ਹੇ ਦੀ ਮੈਂ ਜਿਹੜੀ 2 ਦਫ਼ੇ ਚੇਅਰਮੈਨ ਔਰ 2 ਦਫ਼ੇ ਨਾਜ਼ਮੀ ਜਿਹੜੀ ਹੈ ਨਾ ਉਹ ਮੇਰੇ ਹੱਥ ਹੋ ਗਈ ਔਰ ਮੈਂ ਬਣਵਾਇਆ ਜੀ ਉਸਨੂੰ। ਅੱਛਾ ਡਾਕਟਰ ਸਾਹਿਬ, ਇੱਥੇ ਮੁਆਸ਼ਰੇ 'ਚ ਬਹੁਤ ਸਾਰੇ ਲੋਕ ਨੇ ਝੂਠ ਬੋਲਦੇ ਨੇ, ਤੁਸੀਂ ਬੜੇ ਆਰਾਮ ਨਾਲ ਦੱਸੀ ਜਾ ਰਹੇ ਹੋ ਕਿ ਮੇਰੇ ਵਾਲਦ ਕਾਂਸਟੇਬਲ ਸਨ, ਲੋਕ ਤਾਂ ਪਤਾ ਨਹੀਂ ਕੀ ਕੁਛ ਕਰ ਜਾਂਦੇ ਨੇ। ਨਹੀਂ ਉਹਨਾਂ ਦੀ ਬੇਵਕੂਫੀ ਵਾਲੇ ਜੋ ਮੇਰਾ ਵਾਲਦ ਹੈ ਨਾ ਬੈਂਕਰ ਤੋਂ ਚੀਫ ਆਫ ਆਰਮੀ ਸਟਾਫ ਤੋਂ ਵੱਡਾ ਆਦਮੀ ਹੈ, ਮੇਰਾ ਜੋ ਵਾਲਦ ਹੈ ਠੀਕ ਹੈ ਔਰ ਉਹ ਕਾਂਸਟੇਬਲ ਆਈ ਤਾਂ ਕੋਈ ਅੱਲਾ ਮਾਨ ਲਵੇ ਕੋਈ ਭਿਖਾਰੀ ਤਾਂ ਨਹੀਂ ਠੀਕ, ਉਹ ਇੱਕ ਕਬੀਲੇ ਦਾ ਫਰਦ ਆਈ ਉਹਦੇ ਬਾਅਦ ਮੁਲਾਜ਼ਮਤ ਆਈ ਉਹਦੀ ਔਰ ਪੁਲਿਸ ਦੀ ਮੁਲਾਜ਼ਮਤ ਕੋਈ ਭੈੜੀ ਮੁਲਾਜ਼ਮਤ ਨਹੀਂ। ਮੈਂ ਸਮਝਦਾ ਉਹਦੀ ਆਪਣੀ ਕੈਪੇਬਿਲਿਟੀ ਦੇ ਮੁਤਾਬਿਕ ਉਹ ਸਹੀ ਹੈ, ਬੜਾ ਸਮਝਦਾਰ ਉਹ ਜ਼ਿਹਨ ਫਤੀਨ ਆਦਮੀ ਹੈ। ਨਹੀਂ ਸਾਡੇ ਜਿਹੜੇ ਮੌਜੂਦਾ ਨਹੀਂ ਉਹ ਜਿਹੜੇ ਕਿਰਲੇ ਹੋਣੇ ਨਾ ਜਿਹੜੇ ਸੂਡੋ ਟਾਈਪ ਜਿਹੜੇ ਆਪਣੇ ਵਾਲਦ ਨੂੰ ਆਦਮ ਮੇਰਾ ਮੁਲਾਜ਼ਮ ਹੈ, ਅਗਰ ਮੇਰਾ ਇੱਕ ਕਜ਼ਨ ਹੈ ਬੜਾ ਅੱਛਾ ਉਹ ਤਾਂ ਮੈਂ ਹਮੇਸ਼ਾ ਲਾਇਕ ਹੱਸੇ ਉਸਨੂੰ ਗੋਲਡ ਮੈਡਲ ਮਿਲਾ ਠੀਕ ਹੈ। ਉਹ ਇੱਕ ਦੋਸਤ ਕੋਲ ਗਿਆ ਅਤੇ ਉਹਦਾ ਦੋਸਤ ਹੈ DIG ਔਰ ਉਸਨੇ ਆਖਿਆ ਵੀ ਖਾਣਾ ਖਾ ਲੈਣਾ, ਉਹਦਾ ਵਾਲਦ ਸਾਹਿਬ ਅੰਦਰੋਂ ਆ ਗਿਆ ਬਾਹਰ ਮਿਲਣ ਲੱਗਾ, ਉਹਨੇ ਦੱਸਿਆ ਵੀ ਮੈਂ ਇਹਦਾ DIG ਸਾਹਿਬ ਦਾ ਵਾਲਦ ਹਾਂ, ਉਸਨੇ ਕਹਿ ਦਿੱਤਾ ਮੇਰਾ ਮੁਲਾਜ਼ਮ। ਅੱਛਾ ਮੇਰੇ ਕਜ਼ਨ ਨੇ ਉਸਨੂੰ ਫੌਰਨ ਅਸਲਾਮ ਅਲੈਕੁਮ ਆਖਿਆ, ਉਸ ਆਖਿਆ ਮੈਂ ਤੇ ਤੂੰ ਫਾਰਮ। ਜਿਹੜਾ ਸ਼ਖਸ ਆਪਣੇ ਵਾਲਦ ਨੂੰ ਮੁਲਾਜ਼ਮ ਤਸਵਰ ਕਰਦਾ ਉਹ ਮੇਰਾ ਖਿਆਲ ਘਟੀਆ ਜ਼ਿਹਨੀਅਤ ਦਾ ਮਾਲਿਕ ਹੈ। ਬੜੇ ਬੜੇ ਆਦਮੀ ਜਿਹੜੇ ਪੈਦਾ ਹੋਏ ਔਰ ਮੈਂ ਸਮਝਦਾ ਕਿ ਉਹਨਾਂ ਦੇ ਹੁਣ ਬਰਦਰੇਫ ਦਾ ਵਾਲਦ ਪੋਸਟਮੈਨ ਆਈ, ਉਹਦੇ ਬਾਅਦ ਜਿਹੜੇ ਸਾਡੇ ਜਿਹੜੇ ਮੌਜੂਦਾ ਆਰਮੀ ਚੀਫ ਨੇ ਜਨਰਲ ਅਸ਼ਫਾਕ ਪਰਵੇਜ਼ ਕਿਆਨੀ, ਸੂਬੇਦਾਰ ਮੇਜਰ ਦਾ, ਇਹਨਾਂ ਦਾ ਵਾਲਦ ਸਿਪਾਹੀ ਸੀ, ਉਸ ਤੋਂ ਬਾਅਦ ਮਾਰਸ਼ਲ ਫੀਲਡ ਮਾਰਸ਼ਲ ਅਯੂਬ ਖਾਨ ਦਾ ਵਾਲਦ ਸੂਬੇਦਾਰ ਮੇਜਰ ਹੈ ਠੀਕ ਹੈ ਔਰ ਸਾਡੇ ਆਪਣੇ ਪ੍ਰੈਜ਼ੀਡੈਂਟ ਸਾਹਿਬ ਪਰਵੇਜ਼ ਮੁਸ਼ਰਫ ਸਾਹਿਬ ਦੇ ਆਮ ਫਾਰਨ ਆਫਿਸ ਵਿੱਚ ਮੇਰਾ ਖਿਆਲ ਹੈ ਕੋਈ ਕਲੈਰੀਕਲ ਜਾਬ ਤੇ ਹਨ, ਵਾਲਦਾ ਉਹਨਾਂ ਦੀ ਲੇਡੀ ਟੀਚਰ ਹੈ ਜੀ, ਕੋਈ ਐਸੀ ਗੱਲ ਨਹੀਂ। ਮੈਂ ਸਮਝਦਾ ਕ੍ਰੈਡਿਟ ਵਾਲੀ ਗੱਲ ਹੈ, ਇਹ ਡਿਸਕ੍ਰੈਡਿਟ ਨਹੀਂ ਕਿ ਇੱਕ ਆਦਮੀ ਅਗਰ ਮੂੰਹ 'ਚ ਸੋਨੇ ਦਾ ਚਮਚਾ ਜਾਂ ਚਾਂਦੀ ਦਾ ਚਮਚਾ ਗਿਣ ਕੇ ਨਹੀਂ ਪੈਦਾ ਹੋਇਆ ਔਰ ਉਸਨੇ ਆਪਣੇ ਤੌਰ 'ਤੇ ਸੈਲਫ ਮੇਡ ਆਪਣੇ ਆਪ ਨੂੰ ਅੱਗੇ ਵਧਾਏ ਔਰ ਉਸਨੇ ਆਪਣੇ ਆਪ ਨੂੰ ਮਕਾਮ ਮਰਤਬਾ ਦਿੱਤਾ ਤਾਂ ਮੈਂ ਤਾਂ ਖੁਸ਼ਕਿਸਮਤੀ ਸਮਝਦਾ ਹਾਂ ਠੀਕ ਹੈ। ਅੱਛਾ ਡਾਕਟਰ ਸਾਹਿਬ, ਤੁਹਾਡਾ ਨੰਬਰ ਕਿੰਨਾ ਸੀ ਭੈਣ ਭਰਾਵਾਂ 'ਚ? ਹਾਂਜੀ, ਮੇਰਾ ਮੇਰੇ ਤੋਂ ਵੱਡੇ ਜਿਹੜੇ ਹਨ ਨਾ ਜੀ, ਮੈਂ ਚੌਥੇ ਨੰਬਰ 'ਤੇ ਹਾਂ। ਚੌਥੇ 'ਤੇ ਤੁਸੀਂ ਮਾਂ ਕੋਲੋਂ ਜ਼ਿਆਦਾ ਮੁਤਾਸਰ ਹੋਏ ਜਾਂ ਪਿਓ ਕੋਲੋਂ? ਮੈਂ ਦੋਨੋਂ ਤੋਂ ਮੁਤਾਸਰ ਹਾਂ। ਮੇਰਾ ਵਾਲਦ ਦੀ ਸ਼ਰੀਫੁਲ ਲਫ਼ਜ਼ ਇਨਸਾਨ ਹੈ ਜਿਹੜਾ ਝਗੜੇ ਰੋਲੇ ਤੋਂ ਬਿਲਕੁਲ ਹਮੇਸ਼ਾ ਪਰੇ ਰਹਿੰਦਾ ਹੈ। ਵਾਲਦਾ ਹੀ ਮੇਰੀ ਸਾਦਾ ਹੀ ਬਿਲਕੁਲ ਔਰ ਬੜੀ ਨੇਕ ਹੈ ਜੀ, ਦੋਨੋਂ ਨੇਕ ਹਨ। ਅੱਲਾਹ ਤਾਲਾ ਉਹਨਾਂ ਨੂੰ ਜਵਾਰ ਰਹਿਮਤ ਜਗ੍ਹਾ ਦੇਵੇ ਔਰ ਜੰਨਤ ਫਿਰਦੌਸ ਵਿੱਚ ਰੱਖੇ। ਮੈਂ ਸਮਝਦਾ ਸਾਰੇ ਵਾਸਤੇ ਬਹੁਤ ਆਲਾ ਉਹਨਾਂ ਨੇ ਸਾਡੀ ਤਰਬੀਅਤ ਕੀਤੀ ਹੈ ਔਰ ਉਹਨਾਂ ਦਾ ਬੜਾ ਮਕਾਮ ਹੋਵੇ ਔਰ ਮਕਾਮ ਆਈ ਜੀ। ਅੱਛਾ, ਘਰ 'ਚ ਤੁਹਾਨੂੰ ਪਿਆਰ ਨਾਲ ਕੀ ਕਹਿੰਦੇ ਹੁੰਦੇ ਸਨ? ਘਰ 'ਚ ਮੇਰੇ ਦੇ ਵਿਆਹ 'ਚ ਨਹੀਂ, ਮੈਂ ਹੁਣ ਕੀ ਦੱਸ ਸਕਾਂ ਬਈ ਕੀ ਆਈ।
ਮੈਂ ਤਾਂ ਉਹ ਰਾਹ ਦੱਸ ਸਕਦਾ, ਯਾਨੀ ਆਈ ਵਾਜ਼ ਟੂ ਲਿਟਲ। ਠੀਕ ਹੈ ਜੀ, ਲਓ ਸਾਡੀ ਗੁਫ਼ਤਗੂ ਜਾਰੀ ਹੈ ਅਤੇ ਸੋਹਣੇ ਵੇਖਣ ਵਾਲਿਓ, ਬ੍ਰੇਕ ਦਾ ਵਕਤ ਹੋ ਗਿਆ, ਨਿੱਕੀ ਜਿਹੀ ਬ੍ਰੇਕ, ਅਤੇ ਬ੍ਰੇਕ ਤੋਂ ਬਾਅਦ ਆਉਂਦੇ ਹਾਂ।